ਪੂਰੇ ਦੇਸ਼ ਵਿੱਚ ਰੋਸ ਪ੍ਰਦਰਸ਼ਨ ਦੇ ਚਲਦੇ ਆਖਰ ਫਿਲਮ ਪਦਮਾਵਤ ਰਿਲੀਜ਼ ਹੋ ਗਈ ਅਤੇ ਸਿਨੇਮਾ ਘਰਾਂ ਵਿੱਚ ਦਿਖਾਈ ਜਾ ਰਹੀ ਹੈ। ਇਸ ਦੇ ਚਲਦੇ ਪਟਿਆਲਾ ਵਿੱਚ ਵੀ ਓਮੈਕਸ ਮਾਲ ਦੇ ਬਾਹਰ ਪੂਰੀ ਪੁਲਿਸ ਸਿਕਿਉਰਿਟੀ ਦਿਖਾਈ ਦਿੱਤੀ। ਹਾਲਾਂਕਿ ਪਟਿਆਲਾ ਵਿੱਚ ਫਿਲਮ ਦੇ ਵਿਰੁੱਧ ਕੋਈ ਰੋਸ ਪ੍ਰਦਰਸ਼ਨ ਤਾਂ ਨਹੀਂ ਦਿਖਾਈ ਦਿੱਤਾ, ਪਰ ਸਾਵਧਾਨੀ ਵਜੋਂ ਸੁਰੱਖਿਆ ਇੰਤਜ਼ਾਮ ਪੂਰੇ ਕੀਤੇ ਗਏ ਸਨ। ਇਸ ਬਾਰੇ ਡਿਵੀਜ਼ਨ ਨੰਬਰ 4 ਦੇ SHO ਜਨਪਾਲ ਸਿੰਘ ਨੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਹ ਅਮੈਕਸ ਮਾਲ ਦੇ ਅੰਦਰ SRS ਸਿਨੇਮਾ ਹੈ, ਉਹਦੇ ਸੰਚ ਇਹ ਮੂਵੀ ਲੱਗੀ ਹੈ, ਜਿਹਦੇ ਸੰਚ ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਜਿਹਦੇ ਵਿੱਚ ਅਸੀਂ ਬਾਹਰਲੀਆਂ ਫੋਰਸਾਂ ਕਮਾਂਡੋ ਵਗੈਰਾ ਨੂੰ ਵੀ ਤੈਨਾਤ ਕੀਤਾ ਹੈ। ਹਾਲ ਦੀ ਘੜੀ ਕਿਸੇ ਵੀ ਵੱਲੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਹਰਕਤ ਅਜਿਹੀ ਨਹੀਂ ਕੀਤੀ ਗਈ ਜੋ ਕਿ ਲਾਅ ਐਂਡ ਆਰਡਰ ਦੀ ਪੋਜੀਸ਼ਨ ਨੂੰ ਖਰਾਬ ਕਰੇ। ਅਸੀਂ ਪ੍ਰੋਪਰ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਿਆ ਹੋਇਆ ਤੇ ਪ੍ਰੋਪਰ ਰੱਖਾਂਗੇ। ਪ੍ਰੋਪਰ ਇਹਦੇ ਨਾਕਾਬੰਦੀ ਸਾਡੇ ਕੀਤੀ ਹੋਈ ਹੈ। ਵੈਸੇ ਹੀ 26 ਜਨਵਰੀ ਨੂੰ ਮੁੱਖ ਰੱਖਦੇ ਹੋਏ ਪੁਖਤਾ ਪ੍ਰਬੰਧ ਨੇ। ਉਹਦੇ ਪੈਰਲਰ ਇਸ ਮੂਵੀ ਦੇ ਸੰਬੰਧ 'ਚ ਵੀ ਪ੍ਰੋਪਰ ਸਿਕਿਉਰਿਟੀ ਅਰੇਂਜਮੈਂਟ ਕੀਤੇ ਗਏ। ਬਿਊਰੋ ਰਿਪੋਰਟ ATV ਨਿਊਜ਼।